सत श्री अकाल जी, मैं हाँ सुखविंदर सिंह सिद्धूर। जाना लोक नाद टीवी का विशेष प्रोग्राम लुकमा सच देख रहे सारे दर्शकों का मैं स्वागत करता। प्रोग्राम दे विच गलबात करांगे आम आदमी पार्टी दे बारे। पंजाब दे नाल एक अहम मसला जिहड़ा वो जुड़िया होया, एक पासे जिहड़ी आम आदमी पार्टी जिहड़ी है दूजियां पार्टियां नूं भंड भंड के सत्ता दे विच आई है कि इन्होंने फजूल खर्चियां कीतियां ने, इन्हां ने पंजाब नूं लुट्टिया ते कसुट्टिया, सरकारी खजाने की जिहड़ी आ दुरवरतों की है, पंजाब नूं जिहड़ा करजे दे हवाले कर दिता है। इहो जिहियां गल्लां करके जिहड़ी आम आदमी पार्टी है वह सत्ता दे विच आई है। तां दूजे पासे खुद भी आम आदमी पार्टी उही गल्लां करदी हुई दिखाई दे रही है। साडे हथ कुछ आर टी आईज़ दीआं कापियां लगियां ने जिहदे विच साफ जाहिर है कि किवें पंजाब दा पैसा बाहरले सूबियां दे विच आम आदमी पार्टी दे वल्लों चोणां जित्तण दे लई वरत्या जा रहा है, किवें बाहरले सूबियां दे विच इश्तहारां दे उप्पर जिहड़ी है करोड़ां रुपए की जिहड़ी आ लुटमार दे तरीके दे नाल जिहड़ा वरत्या जा रहा की कारण है कि यह पैसा उत्थे वरत्या जा रहा, किस तरीके दे नाल वरत्या जा रहा, मनशा की है आम आदमी पार्टी की, कि इस तरीके दे नाल आम आदमी पार्टी जिहड़ी आ सरवाइव कर पाऊगी पंजाब दे विच जां दूजे सूबियां दे विच जां वित्ती तौर ते भी पंजाब दे अंदर, कि हाथी दे दंदां दे वांग आम आदमी पार्टी भी दिखाउण नूं कुछ होर है ते असल दे विच कुछ होर है। उस ते जिहड़ी असीं गलबात करांगे, गलबात करन दे लई मेरे नाल मौजूद ने राजनीति शास्त्र दे उगे विद्वान डॉक्टर जगरूप सिंह सेखों साहब। सब तो पहला उन्हां दा स्वागत करदे हां, फिर प्रोग्राम दी शुरुआत करांगे। सर स्वागत है जी प्रोग्राम दे विच तुहाडा। सर शुरुआत जी है वो मैं अपने टीम को कहांगा कि एक बार जी आर टी आई की कापी भी जरूर दिखाई जाए। यह आर टी आई कापियां ने जिदे साफ तौर पर दिखाया गया सर कि पिछले कुछ समय के आम आदमी पार्टी के वलों इश्तहारों के उपर ही 38 करोड़ रुपया जोड़ा वो जोड़ा वरत्या गया। एक पासे आम आदमी पार्टी पखंड जे करके दिखा रही थी विधानसभा के अंदर कि असी जिहड़ा एक जिहड़ा ऑनलाइन बजट लिया के असी 21 लाख रुपया जिहड़ा वो बचाया पेपरां ते जिहड़ा लगना सी दरख्त कट्टणों बचाते, ते दूजे पासे इस तरीके दी इश्तहारां दे विच फजूल खर्ची 38 करोड़ रुपया जिस तरीके दे नाल जिहड़ा वो वरत्या जा रहा, पूरी लिस्ट है कि कित्थे कित्थे 38 करोड़ रुपया जिहड़ा वो गया है। तुसीं किवें देखदे हो, एक पासे आम आदमी पार्टी दुहाई पाउंदी है वित्तीय हालातों की, एक पासे कहिंदी है कि करजे दे विच चढ़ गया पंजाब, असी कढ के लियावांगे, आमदन कोई है नहीं, खर्चे इदां ही जाई जांदे आ। सर किवें देखदे हो इस पूरी चीज़ नूं? जे तुहाडी रिपोर्ट नूं देखिया जावे तां क्योंकि आरटीआई दी रिपोर्ट वा सर्टिफाइड रिपोर्ट हैगी आ और इह आम लोकां दे जिहड़ा हैगा वा दंद कथा भी हैगी आ। जे इन्हां ने काम कीता ते इन्हां ने बहुत माड़ा कीता, मैनूं लगदा कि पंजाब दे नाल इन्हां ने बहुत वड्डा धक्का दित्ता। ਪੰਜਾਬ ਦੇ ਜੇ ਪੈਸੇ ਸੀਗੇ ਤੇ ਉਹਨਾਂ ਨੂੰ ਹੋਰਨਾਂ ਸਟੇਟਾਂ ਦੇ ਵਿੱਚ ਜਾਂ ਜਿਸ ਤਰੀਕੇ ਦੇ ਨਾਲ ਆਰ ਟੀ ਆਈ ਦੇ ਵਿੱਚ ਹੈਗਾ, ਇੰਨਾ ਭੰਡੀ ਪਾਉਣ ਦੀ ਲੋੜ ਸੀ। ਮੈਨੂੰ ਲੱਗਦਾ ਕਿ ਭਗਵੰਤ ਸਿੰਘ ਮਾਨ ਨੂੰ ਜਿਹੜਾ ਇਸ ਕਿਸਮ ਦੀ ਜਿਹੜੀ ਮੱਤੀ ਆ ਲਾਲਾ ਲਾਲਾ ਕਰਕੇ ਇਹਨਾਂ ਨੇ ਕਿੰਨੀ ਵੋਟਾਂ ਨਹੀਂ ਦਿੱਤੀਆਂ, ਇਹਨਾਂ ਨੂੰ ਸਮਝਣਾ ਚਾਹੀਦਾ ਸੀ ਕਿ ਅੱਜ ਤੋਂ 100 ਸਾਲ 2 ਸਾਲ ਜਿਹੜੇ ਲੋਕ ਇਹਨਾਂ ਬਾਰੇ ਕੀ ਬੋਲਦੇ ਸੀ। ਅੱਜ ਚੀਫ ਮਿਨਿਸਟਰ ਬਣਨਾ ਇਹ ਨਹੀਂ ਹੈਗਾ ਕਿ ਬਹੁਤ ਵੱਡੇ ਮਤਲਬ ਦਾਨਿਸ਼ਵਾਦ ਬਣ ਗਿਆ ਜਾਂ ਬਹੁਤ ਵੱਡੇ ਫਿਲੋਸਫਰ ਬਣ ਗਿਆ ਜਾਂ ਬਹੁਤ ਵੱਡੇ ਇੰਟਲੈਕਚੁਅਲ ਬਣ ਗਿਆ ਜਾਂ ਬਹੁਤ ਵੱਡੇ ਐਡਮਿਨਿਸਟਰ ਬਣ ਗਿਆ। ਹਾਂ, ਇਹਨਾਂ ਹੱਥ 'ਚ ਸੱਤਾ ਆਈ ਹੈ, ਪਰ ਸੱਤਾ ਆਉਣ ਦੇ ਨਾਲ ਤੁਹਾਡੀ ਜ਼ਿੰਮੇਵਾਰੀ ਬਹੁਤ ਵੱਧਦੀ ਹੈ। ਜਿਸ ਤਰੀਕੇ ਦੇ ਨਾਲ ਇਹ ਪੈਸਾ ਪੰਜਾਬ ਦੇ ਜਿਹੜੇ ਲੋਕਾਂ ਦਾ ਪੈਸਾ ਸੀਗਾ ਜਾਂ ਖਜ਼ਾਨੇ ਦਾ ਪੈਸਾ ਸੀਗਾ, ਜਿਸ ਵੈਸ਼ਿਆਨਾ ਤਰੀਕੇ ਦੇ ਨਾਲ ਕ੍ਰਿਮੀਨਲ ਵੇ ਦੇ ਨਾਲ ਇਹਨੂੰ ਦੂਰੇ ਐਡ ਕਰਨ ਵਾਸਤੇ ਲਗਾਇਆ ਗਿਆ ਹੈ, ਖਾਸ ਕਰਕੇ ਮੈਨੂੰ ਲੱਗਦਾ ਕਿ ਇਹਦਾ ਗੱਲ ਜਿਹੜੀ ਅਪੋਜੀਸ਼ਨ ਪਾਰਟੀ ਵਾਲੇ ਇਹਨਾਂ ਦੇ ਦੋਸ਼ ਲਾਉਂਦੇ ਆ ਕਿ ਇਹ ਕੱਟ ਕੁੱਟ ਲਿਆ, ਅਸਲ 'ਚ ਜਿਹੜਾ ਖਿਡਾਰੀ ਆ ਉਹ ਦਿੱਲੀ ਬੈਠਾ, ਇਹ ਸਾਰਾ ਜੋ ਜੁਗਾੜ ਕੀਤਾ ਗਿਆ ਵਾ ਇਹ ਅਲਟੀਮੇਟਲੀ ਲੱਗਦਾ ਕਿ ਇਹਨਾਂ ਕੋਲ ਸਾਈਨ ਕਰਾਏ ਆ, ਇਹ ਜਿਹੜੇ ਇਹਨਾਂ ਦੇ ਮਗਰਲੇ ਪਾਸੇ ਐਮ ਐਲ ਏ ਦੇ ਕੋਲ, ਮੰਤਰੀਆਂ ਦੇ ਕੋਲ, ਸੈਕਟਰੀਏਟ ਦੇ ਵਿੱਚ ਜਾਂ ਜੋ ਰਾਜ ਸਭਾ ਦੇ ਬੰਦੇ ਤੁਹਾਡੇ ਨਾਲ ਕਰਦੇ ਨੇ ਦਿੱਲੀ ਬੈਠੇ ਆ, ਉਹ ਸਾਰੀ ਇਹ ਜਿਹੜੀ ਪਲਾਨ ਬਣਾ ਕੇ ਭੇਜ ਰਹੇ ਆ ਔਰ ਇਹਨੂੰ ਕੋਲ ਸਾਈਨ ਕਰਾ ਲੈਂਦੇ ਆ ਤਾਂ ਉਹ ਜਿਹੜਾ ਸਾਨੂੰ ਕਰਤਾ ਰਹਾ ਉਸ ਤਰੀਕੇ ਨਾਲ ਚੱਲਦਾ। ਇਹ ਗੱਲ ਭੁੱਲ ਜਾਣ ਕਿ ਜੇ ਇਹ ਗੱਲ ਲੋਕਾਂ ਦੇ ਦਿਮਾਗ ਦੇ ਵਿੱਚ ਬੈਠ ਗਈ ਤੇ ਇਹਨਾਂ ਦਾ ਜਿਹੜਾ ਹਾਲ ਵਾ ਉਹ ਸੰਗਰੂਰ ਤੋਂ ਵੀ ਬਹੁਤ ਮਾੜਾ ਹੋਊ। ਸਰ ਇੱਕ ਗੱਲ ਸਾਫ਼ ਹੈਗੀ ਆ, ਇੱਕ ਗੱਲ ਇੱਥੇ ਜਿਹੜੀ ਮੈਂ ਤੁਹਾਨੂੰ ਰੋਕਣਾ ਚਾਹੂੰਗਾ, ਮਾਫ਼ ਕਰਨਾ, ਕਿ ਠੀਕ ਹੈ ਪੰਜਾਬ ਦੇ ਵਿੱਚ ਤੁਸੀਂ ਇਸ਼ਤਿਹਾਰ ਦੇ ਦਿੱਤੇ ਪਿਛਲੀਆਂ ਸਰਕਾਰਾਂ, ਜੇ ਇਹ ਕਹਿਣ ਕਿ ਪਿਛਲੀਆਂ ਸਰਕਾਰਾਂ ਵੀ ਤਾਂ ਜਿਹੜੀਆਂ ਇਸ਼ਤਿਹਾਰ ਦਿੰਦੀਆਂ ਹੀ ਰਹੀਆਂ ਨੇ, ਚਲੋ ਠੀਕ ਹੈ ਤੁਸੀਂ ਪੰਜਾਬ ਦੇ ਵਿੱਚ ਜਿਹੜੇ ਇਸ਼ਤਿਹਾਰ ਤੁਸੀਂ ਜਿਹੜੇ ਆ ਉਹ ਦੇ ਦਿੱਤੇ ਆ,
ਤਾਂ ਦੂਜੇ ਪਾਸੇ ਆ ਇੱਕ ਅਖਬਾਰ ਦੀ ਜਿਹੜੀ ਕਟਿੰਗ ਹੈ ਉਹ ਮੈਂ ਆਪਣੀ ਟੀਮ ਨੂੰ ਕਹਾਂ ਦਿਖਾਈ ਜਾਵੇ। ਇਹ ਜਿਹੜੀ ਹੁਣ ਤੁਸੀਂ ਦੱਸੋ ਕਿ ਇਹ ਪਤਾ ਇਹ ਲੱਗਿਆ ਕਿ ਇਹ ਅਖਬਾਰ ਜਿਹੜਾ ਹੈ ਇਹ ਅਖਬਾਰ ਹੈਗਾ ਗੁਜਰਾਤ ਦਾ, ਅਤੇ ਗੁਜਰਾਤ ਦੇ ਵਿੱਚ ਜਿਸ ਤਰੀਕੇ ਦੇ ਨਾਲ ਭਗਵੰਤ ਮਾਨ ਹੁਣੀ ਪੰਜਾਬ ਸਰਕਾਰ ਦੀ ਐਡ ਕਰ ਰਹੇ ਆ ਇਸ ਭਾਸ਼ਾ ਦੇ ਵਿੱਚ ਗੁਜਰਾਤ ਦੇ ਵਿੱਚ, ਤੁਸੀਂ ਮੈਨੂੰ ਇਹ ਦੱਸ ਦਿਓ ਕਿ ਕੀ ਲੋੜ ਹੈ ਗੁਜਰਾਤ ਦੇ ਵਿੱਚ, ਕੀ ਲੋੜ ਹੈ, ਕੀ ਮਨਸ਼ਾ ਇਹਨਾਂ ਦੀ ਉੱਥੇ ਹੈਗੀ ਹੈ, ਕਿਉਂ ਪੰਜਾਬ ਦਾ ਪੈਸਾ ਜਿਹੜਾ ਬਾਹਰਲੇ ਸੂਬਿਆਂ ਦੇ ਵਿੱਚ ਇਸ਼ਤਿਹਾਰ ਖਰਚ ਕੇ ਜਿਹੜਾ ਉਹ ਦਿੱਤਾ ਜਾ ਰਿਹਾ ਹੈ, ਕੀ ਕਾਰਨ ਹੈ, ਕੀ ਕਿੰਨਾ ਕੁ ਸਹੀ ਹੈ ਇਹ ਚੀਜ਼ ਜਿਹੜੀ ਹੈ? ਮੈਨੂੰ ਲੱਗਦਾ ਕਿ ਜੇ ਭਗਵੰਤ ਮਾਨ ਸਿੰਘ ਹੱਥ ਜੋੜ ਕੇ ਖਲੋਤੇ ਆ, ਜੇ ਲੋਕਾਂ ਦੀ ਨਫ਼ਰਤ ਦੇ ਪਾਤਰ ਬਣ ਗਏ ਚੀਜ਼ਾਂ ਨੇ, ਇਹਨਾਂ ਤੋਂ ਲੋਕਾਂ ਦੀ ਨਫ਼ਰਤ ਦੇ ਪਾਤਰ ਬਣੋ। ਮੈਂ ਸਿਰ ਕਿਹਾ ਵੀ ਇੱਥੋਂ ਤਾਂ ਸਾਫ਼ ਹੋ ਜਾਂਦਾ ਵਾ ਕਿ ਇਹ ਤਾਂ ਸਿਰਫ ਸਾਈਨ ਹੀ ਕਰਦੇ ਆ, ਮਗਰਲੇ ਪਾਸੇ ਖੇਲਾਂ ਤੋਂ ਕੋਈ ਹੋਰ ਖੇਲਣ ਡਿਆ, ਪਰ ਖੇਲਾਂ ਇਹਨਾਂ ਦਾ ਜਦੋਂ ਉੱਥੇ ਦਿੱਲੀ 'ਚ ਬੈਠੇ ਬੰਦੇ ਆ ਉਹ ਖੇਲਣ ਡਏ ਆ, ਔਰ ਉਹੀ ਸਾਰੇ ਉਹੀ ਦੂਜੇ ਸਟੇਟ ਪੰਜਾਬ ਦਾ ਕੀ ਇੰਟਰਸਟ ਹੈਗਾ ਕਿ ਤੁਸੀਂ ਗੁਜਰਾਤ ਵਿੱਚ ਜਾਓ? ਮੈਂ ਕਹਿੰਦਾ ਵੀ ਇੱਕ ਨਹੀਂ ਹੋਰ ਪੰਜਾਬ ਦੇ ਲੋਕਾਂ ਨੇ ਝਟਕਾ ਤੇ ਦਿੱਤਾ ਵੀ ਤੁਸੀਂ ਕਿਹਦੇ ਮਨ ਨੂੰ ਪੁੱਛਣ ਦਿੰਦੇ, ਫਿਰ ਉਹਦੇ ਮਨ ਨੂੰ ਮੋਢਿਆਂ ਨੇ ਚੜੇ, ਹਾਂ ਠੀਕ ਆ 5 ਸਾਲ ਤੱਕ ਵੀ ਚਲਾ ਸਕਦੇ ਜੀ, ਪਰ ਇਹ ਮਤ ਸੋਚੋ ਤੁਸੀਂ ਜਿਹੜਾ ਲੋਕਾਂ ਦੀ ਜਿਹੜੀ ਐਕਸੈਪਟੈਂਸ ਹੈਗੀ ਲਗਾ ਕਿੱਦਾਂ ਦੀ ਹੋਊਗੀ। ਅਸਲ ਦੇ ਵਿੱਚ ਇਹ ਹੈਗਾ ਕਿ ਦਿੱਲੀ ਜਿਹੜੀ ਹੈਗੀ ਜਾਂ ਇਹਨਾਂ ਦੇ ਜਿਹੜਾ ਸੁਪਰੀਮੋ ਹੈਗੇ ਉਹ ਤਾਂ ਮਿਊਂਸਪਲ ਕਾਰਪੋਰੇਸ਼ਨ ਨਹੀਂ, ਮਿਊਂਸਪਲ ਕਮੇਟੀ ਆ, ਉੱਥੇ ਦੇਖ ਪਾਣੀ ਦਾ ਇਹਨਾਂ ਨੇ ਗੜਵਾ ਵੀ ਲੋਕਾਂ ਵੀ ਖਰੀਦਣਾ ਹੋਵੇ ਤਾਂ ਕੋਈ ਸੈਂਟਰ ਗੌਰਮੈਂਟ ਨੂੰ ਲੈਣਾ ਕੋਈ ਪਰਮਿਸ਼ਨ ਨਹੀਂ ਪੈਂਦੀ ਆ। ਐਲ ਜੀ ਸਾਹਿਬ ਬੈਠੇ ਆ, ਅਸਲ ਸਰਕਾਰ ਉੱਥੇ ਐਲ ਜੀ ਆ, ਪਰ ਜਿਹੜੀ ਉਹਨਾਂ ਦੀਆਂ ਖਾਸ਼ਾਂ ਹੈਗੀਆਂ ਵਾ ਇਸ ਤਰੀਕੇ ਦੇ ਨਾਲ ਡੀ ਜੀ ਓ ਜਾਂ ਡੀ ਪੈਟਰੋਲ ਚੀਫ ਮਿਨਿਸਟਰ ਹੋਣ, ਲੱਗਦਾ ਕਿ ਉਹ ਇਹਨਾਂ ਕੋਲ ਕੰਮ ਕਰਾ ਕੇ ਜਿਹੜਾ ਵਾ ਉਹ ਆਪਣੀਆਂ ਖਾਸ਼ਾਂ ਪੂਰੀਆਂ ਕਰਨੇ। ਪਰ ਇਹਦੇ ਨਾਲ ਨਾਲ ਵੱਡੀ ਗੱਲ ਇਹ ਹੈਗੀ ਆ ਕਿ ਪੰਜਾਬ ਦਾ ਜਿਹੜਾ ਇਸ ਕਿਸਮ ਦਾ ਵਰਤੋਂ ਕਰਨੀ ਜਾਂ ਪੰਜਾਬ ਦੇ ਮੋਢੇ ਤੇ ਬੰਦੂਕ ਰੱਖ ਕੇ ਚਲਾਉਣੀ ਜਾਂ ਪੰਜਾਬ ਦੇ ਵਿੱਚ ਮੁੱਖ ਮੰਤਰੀ ਨੂੰ ਜਿਹੜਾ ਜਿਸ ਤਰੀਕੇ ਨਾਲ ਪਿੱਛੇ ਸੰਗਰੂਰ ਲਿਆ ਸੀ ਉਹਦੀ ਗੱਡੀ ਦੇ ਪਾਸੇ ਜਿਹੜਾ ਕਿ ਫੁੱਟ ਰਸਤੇ ਤੇ ਚਲਾ ਕੇ ਨਾਲ ਨਾਲ ਤੋਰਨਾ, ਜਾਂ ਇਹ ਜਿਹੜਾ ਹੁਣ ਚੰਡੀਗੜ੍ਹ ਵਾਲੀ ਆਰਟੀਆਈ ਵਿੱਚ ਪੈਸਾ ਬਾਹਰ ਆ ਗਿਆ ਸਾਰੀ ਤੁਹਾਡੀ ਜਿਹੜੀ ਇਨਫੋਰਮੇਸ਼ਨ ਬਾਹਰ ਆ ਗਈ। ਦੂਸਰੀ ਗੱਲ ਤੁਸੀਂ ਕਿ ਪੰਜਾਬ ਦੇ ਵਿੱਚ ਐਡ ਦੇਣ ਦੀ ਲੋੜ ਨਹੀਂ ਹੈ, ਬਹੁਤ ਛੋਟਾ ਸਟੇਟ ਹੈ, ਤੁਸੀਂ ਪੈਸੇ ਵਾਕਿਆ ਬਚਾਉਣਾ ਚਾਹੁੰਦੇ ਜੋ ਇਹ ਜੋ ਇਹ ਕੰਮ ਕਰਦੇ ਆ ਇਹ ਆ ਜਾਂਦਾ ਵਾ, ਜ਼ਰੂਰ ਆ ਜਾਂਦਾ ਵਾ, ਇਹਨਾਂ ਕੋਲ ਬਹੁਤ ਸਾਰੇ ਰੌਲਾ ਪਾਉਣ ਵਾਲੇ ਜਿਹੜੇ ਲੋਕ ਹੈਗੇ ਆ ਜਿਹੜੇ ਦਿਨੇ ਰਾਤ ਇਹਨਾਂ ਦੀ ਇਸ ਤਰੀਕੇ ਗੁੜਕਾਉਂਦੇ ਆ ਜਾਂ ਜੋ ਵੀ ਫੈਸਲਾ ਲੈਂਦੇ ਆ। ਪੰਜਾਬ ਦੇ ਵਿੱਚ ਜਿਹੜੀ ਸੈਂਸ ਹੈਗੀ ਲੋਕਾਂ ਦੀ ਇਨਫੋਰਮੇਸ਼ਨ ਹੈਗੀ ਆ, ਚਾਹੇ ਉਹ ਤੁਹਾਡੀ ਟਵਿੱਟਰ ਨੂੰ ਹੈਗੀ ਆ ਚਾਹੇ ਸੋਸ਼ਲ ਮੀਡੀਆ ਤੇ ਹੈਗੀ ਆ, ਮੈਨੂੰ ਲੱਗਦਾ ਵੀ ਇਹ ਉਹਦੇ ਉੱਤੇ ਬਹੁਤ ਘੱਟ ਪੈਸੇ ਜ਼ਰੂਰ ਹੋਏ ਇਹਨਾਂ ਦੀ, ਖਾਸ ਕਰਕੇ ਲਾਇਬਿਲਟੀ ਹੈਗੀ ਆ, ਪੋਸਟਾਂ ਆਉਣੀਆਂ ਵਾ ਉਹਦੀ 2 ਲਾਈਨ ਦੀ 5 ਲਾਈਨ ਦੀ ਜਿਹੜੀ ਹੈਗੀ ਆ ਉਹ ਜਿੱਦਾਂ ਆਮ ਯੂਨੀਵਰਸਿਟੀਆਂ ਨੇ ਸ਼ੁਰੂ ਕੀਤਾ ਪੈਸੇ ਬਚਾਉਣ ਲਈ ਕਿ ਉਹਦੇ ਉੱਤੇ ਦੇ ਦਿੰਦੇ ਆ, ਬਾਕੀ ਸਾਰਾ ਵੈਬਸਾਈਟ 'ਤੇ ਆ ਜਾਂਦਾ। ਪਰ ਆਹ ਸੁਦਰਸ਼ਨ ਟੀਵੀ ਦੇ ਵਿੱਚ ਅਤੇ ਜਿਹੜੇ ਹੋਰ ਆਰਟਿਸਟ ਟੀਵੀ ਆ ਜਾਂ ਜਿਹੜੇ ਟੀਵੀ ਆ ਜਾਂ ਜਿਹਨਾਂ ਦਾ ਪੰਜਾਬ ਦੇ ਸ਼ਹਿਦ, ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕ ਉਹਨਾਂ ਜੋ ਬਹੁਤ ਸਾਰੇ ਟੀਵੀ ਚੈਨਲ ਦੇਖਦੇ ਹੀ ਨਹੀਂ ਹੋਣੇ, ਮੈਂ ਜਿਵੇਂ ਤੁਸੀਂ ਕਿਹਾ ਵੀ ਉਹ ਅਖਬਾਰਾਂ ਅਸੀਂ ਕਿਉਂ ਪੜ੍ਹਾਂਗੇ ਉਹਦੇ ਵਿੱਚ, ਗੁਜਰਾਤ ਦਾ ਮਤਲਬ ਤੁਸੀਂ ਗੁਜਰਾਤੀ ਹੋ ਕੇ ਪੰਜਾਬੀ ਜਿਹੜੇ ਸਿੱਖ ਉੱਥੇ ਜਿਹੜੇ ਉੱਥੇ ਖੜੇ ਕਰਦੇ ਨੂੰ ਪਤਾ ਹੋਣਾ ਚਾਹੀਦਾ ਕਿ ਜਿਹੜੇ ਪੰਜਾਬੀ ਸਿੱਖ ਕਸ਼ਤ ਦੇ ਵਿੱਚ ਰਹਿੰਦੇ ਆ। ਯਾਨੀ ਕਹਿਣ ਦਾ ਭਾਵ ਸਰ, ਜਿਸ ਤਰੀਕੇ ਦੇ ਨਾਲ ਦਿੱਲੀ ਦੀ ਸਰਕਾਰ ਨੂੰ ਪੰਜਾਬ ਦੇ ਵਿੱਚ ਪ੍ਰਚਾਰ ਕੇ ਇਹਨਾਂ ਨੇ ਦੇਖਿਆ ਕਿ ਪੰਜਾਬ ਦੇ ਵਿੱਚ ਦਾਅ ਜਿਹੜਾ ਲੱਗ ਗਿਆ, ਉਸੇ ਤਰੀਕੇ ਦੇ ਨਾਲ ਯਾਨੀ ਗੁਜਰਾਤ ਦੇ ਵਿੱਚ ਪੰਜਾਬ ਨੂੰ ਪ੍ਰਚਾਰ ਕੇ ਅਤੇ ਪੰਜਾਬ ਦਾ ਜਿਹੜਾ ਖਜ਼ਾਨਾ ਉੱਥੇ ਲਿਜਾ ਕੇ ਉਹਨਾਂ ਨੂੰ ਲੁਟਾ ਕੇ ਉਹਨਾਂ ਦੇ ਅੱਗੇ ਐਡ ਕੀਤੀ ਜਾ ਰਹੀ ਹੈ ਤਾਂ ਜੋ ਦਾਅ ਜਿਹੜਾ ਉਹ ਲੱਗ ਜਾਵੇ ਗੁਜਰਾਤ ਦੇ ਵਿੱਚ, ਯਾਨੀ ਕਿ ਸਿੱਧੇ ਤੌਰ 'ਤੇ ਜੇ ਮੈਂ ਕਹਾਂ ਗੁਜਰਾਤ 'ਚ ਚੋਣਾਂ ਜਿੱਤਣ ਦੇ ਲਈ ਪੰਜਾਬ ਦਾ ਜਿਹੜਾ ਪੈਸਾ ਉੱਥੇ ਲਿਜਾ ਕੇ ਵਰਤਿਆ ਜਾ ਰਿਹਾ ਇਹ ਭੁੱਲ ਜਾਣ। ਇਹ ਤਾਂ ਹਰਿਆਣੇ ਦੇ ਵਿੱਚ ਇੱਕ ਮਿਊਂਸਪਲ ਕਮੇਟੀ ਦਾ ਇੱਕ ਇਹਨਾਂ ਦਾ ਇੱਕ ਪ੍ਰਧਾਨ ਚੁਣਿਆ ਗਿਆ ਜਿਸ ਹਰਿਆਣੇ ਨੂੰ ਕੇਜਰੀਵਾਲ ਬਿਲੋਂਗ ਕਰਦਾ ਵਾ, ਜਿਹੜਾ ਹਰਿਆਣਾ ਸਾਡਾ ਬਾਰਡਰ ਸਟੇਟ ਵੀ ਹੈਗਾ, ਜਿਹੜਾ ਪੁਰਾਣੇ ਪੰਜਾਬ ਦਾ ਹਿੱਸਾ ਵੀ ਹੈਗਾ ਵਾ, ਜਾਂ ਜਿਹਦੇ ਵਿੱਚ ਉੱਥੇ ਬਹੁਤ ਸਾਰੇ ਇਹਨਾਂ ਦੇ ਲੀਡਰ ਵੀ ਆਉਂਦੇ ਆ, ਉੱਥੋਂ ਇਹਨਾਂ ਨੇ MP ਵੀ ਜਿਹੜੇ ਹੈਗੇ ਰਾਜ ਸਭਾ 'ਚ ਬਣਾਏ ਆ ਦਿੱਲੀ ਅਤੇ ਦੇ ਨਾਲ ਲੱਗਦਾ ਹੈ, ਜੇ ਉੱਥੋਂ ਕਿਸੇ ਨੇ ਇਹਨਾਂ ਨੂੰ ਘਾਹ ਨਹੀਂ ਪਾਇਆ ਤਾਂ ਗੁਜਰਾਤ 'ਚ ਇਹਨਾਂ ਨੂੰ ਕੌਣ ਪਾਊਗਾ? ਉੱਤਰਾਖੰਡ ਦੇ ਵਿੱਚ ਇਹਨਾਂ ਨੇ ਬਹੁਤ ਲਾਲਾ ਕੀਤੀ, ਵੱਡੇ ਵੱਡੇ ਪੋਸਟਰ ਲੱਗੇ ਸੀਗੇ, ਜਨਵਰੀ ਫਰਵਰੀ ਦੇ ਭਗਵੰਤ ਮਾਨ ਦੇ ਤਰਾਈ ਪੋਸਟਰ ਲੱਗੇ ਸੀ ਪਾਸੇ ਵੱਲ, ਜੇ ਤੁਸੀਂ ਜਸਪੋਰਾ ਕਾਸ਼ੀਪੋਰਾ ਬਾਜਪੁਰ ਨਗਰਪੁਰ ਮਤਲਬ ਕਿਸੇ ਨੇ ਇਹਨਾਂ ਨੂੰ ਘਾਹ ਨਹੀਂ ਪਾਇਆ ਉਹਦੇ ਵਿੱਚ, ਜਿਹੜੇ ਇਹਨਾਂ ਦੇ ਬੰਦੇ ਚੀਫ ਮਿਨਿਸਟਰ ਉੱਤਰਾਖੰਡ ਛੱਡ ਕੇ ਫਿਰ ਕੋਈ BJP ਚੱਲ ਗਿਆ ਹੋਰ ਪਾਸੇ ਚੱਲ ਗਿਆ, ਹੁਣ ਉੱਥੇ ਕੁਛ ਵੀ ਨਹੀਂ ਹੈ। ਮੇਰਾ ਕਹਿਣ ਤੋਂ ਭਾਵ ਹੈਗਾ ਯੂਪੀ ਪਾ ਲਿਆ ਏਜੰਡਾ ਬਣਾ ਕੇ ਦੇ ਦਿੱਤਾ, ਦੂਸਰੇ ਕਿ ਇਸੇ ਤਰੀਕੇ ਦੇ ਨਾਲ ਦੋਵਾਂ ਦੇ ਵਿੱਚ ਇਹਨਾਂ ਨੇ ਆਪਣਾ ਮੰਡੀ ਪੱਧਰ ਸੁੱਟਾ ਆ ਗਿਆ। ਇਹ ਬੇਸਿਕਲੀ ਜਿਹੜੀ ਰਾਜਨੀਤੀ ਇਹਨਾਂ ਦੀ ਹੈ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕਾਂਗਰਸ ਜਿੱਥੇ ਜਿੱਥੇ ਥੋੜ੍ਹਾ ਮਰਜ਼ੀ ਆ, ਕਾਂਗਰਸ ਦਾ ਵੋਟ ਸ਼ੇਅਰ ਨੂੰ ਲੈ ਕੇ ਉਹਦਾ ਵੋਟ ਸ਼ੇਅਰ ਘਟਾ ਕੇ ਅਲਟੀਮੇਟਲੀ ਬੈਨੀਫਿਟ ਕਰਨਾ, ਕਿਉਂਕਿ ਕਾਂਗਰਸ ਦਾ ਜਿਹੜਾ ਖਾਸ ਕਰਕੇ ਵੱਡੀਆਂ ਸਟੇਟਾਂ 'ਚ ਮੁਕਾਬਲਾ BJP ਦੇ ਵਿੱਚ,
और ऐसे करके किया जाता कि बीजेपी की टिकट है गया की लोड़ सी पंजाब दे सारी दुनिया नूं पता हैगा कि पंजाब दे आम आदमी पार्टी सरकार हैगी आ इन्हां दे 92 बंदे आए आ 82 बंदे बिल्कुल नवे सी ओह आ गए आ जिहदे उत्ते हथ रखदा पता नहीं वोट पाता पार्टी नूं वेख के वोट पाया वा बंदे नूं वेख के वोट नहीं पाया ते फिर एडा वड्डा खर्चा कर लई इक पैसे ते कुत्ते हो असीं जिहड़ी सिक्योरिटी कट कीती ते पैसे बचाए आ मेरे दे जिहड़ियां पेंशनां बंद कीतियां वा 19 करोड़ रुपया बचाया जिस तरीके उस वाले पासे जिहड़ी तुसीं गल कह रहे हो मैं सवाल थोड़ा पुछ लवां फिर तुसीं जवाब दे दिओ मैं उस तरीके नाल तुहानूं पुछ रहा कि जिस तरीके दीआं इह गल्लां इन्हां दे वल्लों कीतीआं जा रहीआं पहलां इही गल्लां करके दूजिआं नूं भंडदे सी हुण उही गल्लां जिहड़ियां इन्हां दे वल्लों कीतीआं जा रहीआं ਇਹ ਨਹੀਂ ਕਿ ਹੁਣ ਲੋਕ ਜਿਹੜੇ ਸਿਆਣੇ ਹੋ ਗਿਆ ਦੇਖੋ ਆਹ ਜਿਹੜਾ ਕਿਵੇਂ ਕੱਢ ਕੇ ਲਿਆਂਦਿਆ ਆਰ ਟੀ ਆਈ ਜਿਹੜੇ ਦੇ ਰਾਹੀਂ ਉਹ ਕਿਸੇ ਕਿਸੇ ਸੱਜਣ ਨੇ ਇਹ ਇਹ ਲਿਆਂਦੀ ਤਾਂ ਫਿਰ ਆਪਾਂ ਅੱਗੇ ਇਸ 'ਤੇ ਪ੍ਰੋਗਰਾਮ ਜਿਹੜਾ ਉਹ ਕਰ ਰਹੇ ਹਾਂ ਤਾਂ ਫਿਰ ਇਹ ਬੜਾ ਸਾਫ਼ ਕਲੀਅਰ ਮੈਸੇਜ ਇਹਨਾਂ ਨੂੰ ਚਲੇ ਜਾਣਾ ਚਾਹੀਦਾ ਹੈ ਜਿਸ ਤਰੀਕੇ ਲੋਕ ਸਾਰਾ ਕੁਝ ਸਮਝ ਰਹੇ ਆ ਕਿ ਜੇ ਪਹਿਲਾਂ ਵਾਲੇ ਬਰਦਾਸ਼ਤ ਨਹੀਂ ਕੀਤੇ ਤਾਂ ਫਿਰ ਬਰਦਾਸ਼ਤ ਕਾਕਾ ਜੀ ਤੁਸੀਂ ਵੀ ਨਹੀਂ ਹੋਵੋਗੇ ਅਤੇ ਫਿਰ ਥੋੜ੍ਹੇ ਦਿਨਾਂ ਦੇ ਮਹਿਮਾਨ ਹੀ ਫਿਰ ਤੁਸੀਂ ਹੋ ਮੈਂ ਤਾਂ ਕੱਲ੍ਹ ਆਪਣਾ ਆਰਟੀਕਲ ਲਿਖਿਆ ਸੀ ਪੰਜਾਬੀ ਟ੍ਰਿਬਿਊਨ ਦੇ ਵਿੱਚ ਨੌਜਵਾਨ ਵਰਗ ਤੇ ਪੰਜਾਬ ਦੀ ਰਾਜਨੀਤੀ ਜੇ ਤੁਸੀਂ ਉਹਦਾ ਖੀਰਲਾ ਪੈਰਾ ਫਲਡ ਹੋ ਤੇ ਮੇਰੇ ਖਿਆਲ ਜਿਹੜਾ ਸਵਾਲ ਤੁਸੀਂ ਕੀਤਾ ਵਾ ਉਹਦਾ ਜਵਾਬ ਤੁਹਾਡੇ ਕੋਲ ਬਹੁਤ ਕਲੀਅਰ ਹੋ ਗਿਆ ਇੱਕ ਮੈਂ ਕਹਿੰਦਾ ਇਹਨਾਂ ਨੂੰ ਇਸ ਕਰਕੇ ਲੈ ਕੇ ਆਸ ਤੇ ਬਾਕੀ ਦੂਸਰੀ ਗੱਲ ਹੈ ਕਿ ਇਹਨਾਂ ਦੇ ਵਿੱਚ ਕਿਹੜਾ ਵਿਅਕਤੀ ਹੈ ਨਾ ਕੋਈ ਇਹਨਾਂ ਦੇ ਐਮਐਲਏ ਬੋਲਦਾ ਹੈ ਨਾ ਕੋਈ ਮੰਤਰੀ ਸਟੇਟਮੈਂਟ ਦਿੰਦਾ ਹੈ ਕੌਣ ਸਟੇਟਮੈਂਟ ਦਿੰਦਾ ਕੌਣ ਮੈਨੇਜ ਕਰਦਾ ਇਹ ਤੇ ਉਹਨਾਂ ਨੂੰ ਆਪਣੇ ਅੰਦਰ ਝਾਤ ਮਾਰਨ ਦੀ ਲੋੜ ਹੈਗੀ ਆ ਕਿ ਉਹ ਆਪਣੀ ਕੌਨਸ਼ੀਅਸ ਦੇ ਮੁਤਾਬਕ ਕੰਮ ਕਰ ਰਹੇ ਆ ਹਾਂ ਠੀਕ ਆ ਜੋ ਕਰਦੇ ਹੋਣਗੇ ਕੌਨਸ਼ੀਅਸ ਕਲੀਅਰ ਆ ਤੇ ਕੋਈ ਸਮੱਸਿਆ ਨਹੀਂ ਹੈ ਲੋਕ ਉਹਨਾਂ ਦੇ ਨਾਲ ਰਹਿਣਗੇ ਜੇ ਕੌਨਸ਼ੀਅਸ ਦੇ ਮੁਤਾਬਕ ਕੰਮ ਚੱਲਣਗੇ ਤੇ ਉਹ ਇਹ ਨਹੀਂ ਕਰਨਗੇ ਪੰਜਾਬ ਦਾ ਪੈਸਾ ਜਾਂ ਪੰਜਾਬ ਦੀ ਜਿਹੜੀ ਹਾਰਟ ਐਂਡ ਮਨੀ ਹੈਗੀ ਆ ਉਹ ਦੂਜੀਆਂ ਸਟੇਟਾਂ ਦੇ ਵਿੱਚ ਇੱਕ ਉਸ ਬੰਦੇ ਵਾਸਤੇ ਜਾਂ ਇੱਕ ਵਿਅਕਤੀ ਨੂੰ ਖੁਸ਼ ਕਰਨ ਵਾਸਤੇ ਜਿਹਦਾ ਬਹੁਤ ਲੰਬਾ ਸਮਾਂ ਜਿਹੜਾ ਆਪਾਂ ਨੂੰ ਨਹੀਂ ਲੱਗਦਾ ਕਿ ਉਸ ਪਾਰਟੀ ਦਾ ਕੋਈ ਨੈਸ਼ਨਲ ਲੈਵਲ ਤੇ ਬਹੁਤ ਵੱਡਾ ਫਿਊਚਰ ਹੈਗਾ ਵਾ ਬਹੁਤ ਵੱਡੀ ਜਿਹੜੀ ਇੱਕ ਆਲਟਰਨੇਟਿਵ ਬਣ ਜਾਊਗੀ ਠੀਕ ਹੈ ਉਹ ਇੱਕ ਆਪਣੇ ਹਿਸਾਬ ਨਾਲ ਕਾਉਂਟ ਹੈ ਅੱਜ ਦੀ ਗੁਰਨ ਚੱਲਦੀ ਹੈ ਦਿੱਲੀ ਦੇ ਵਿੱਚ ਉਹ ਵਿਹਲੇ ਬੈਠੀ ਹੈ ਉੱਥੇ ਕੰਮ ਕੁਝ ਨਹੀਂ ਕਰ ਸਾਰਾ ਕੰਮ ਜਿਹੜਾ ਲੈਫਟ ਗਵਰਨਰ ਦੇ ਕੋਲ ਹੈਗਾ ਵਾ ਦਿੱਲੀ ਦੀ ਸਰਕਾਰ ਇੱਕ ਮਿਊਨਿਸਪਲ ਕਮੇਟੀ ਤੋਂ ਵੱਧ ਨਹੀਂ ਹੈ ਕੋਈ ਵੀ ਕੰਮ ਉਹ ਨਹੀਂ ਕਰ ਸਕਦਾ ਯਾਨੀ ਉਹ ਫਿਰ ਸਾਰੇ ਦਿੱਲੀ ਵਾਲੇ ਧਿਆਨ ਜਿਹੜੇ ਇੱਥੇ ਹੀ ਦਈ ਜਾਂਦੇ ਆ ਪੰਜਾਬ ਦੇ ਵਿੱਚ ਇੰਟਰਫੀਅਰੈਂਸ ਆ ਲਾਅ ਐਂਡ ਆਰਡਰ ਦੇ ਕੋਲ ਹੈਗਾ ਵਾ ਨਾ ਜ਼ਮੀਨ ਉਹਨਾਂ ਦੇ ਕੋਲ ਹੈਗੀ ਆ ਉਹਨਾਂ ਕੋਲ ਹੈ ਕੀ ਆ ਤੋ ਇਸ ਕਰਕੇ ਮੈਨੂੰ ਲੱਗਦਾ ਵੀ ਉਹ ਜਿਹੜੀਆਂ ਐਸਪੀਰੇਸ਼ਨ ਸੀਗੀਆਂ ਉਹ ਜਿਹੜੀਆਂ ਇਸ ਪਾਸੇ ਨੂੰ ਕੱਢਣ ਦੀਆਂ ਨਾ ਉੱਥੇ ਉਹ ਪੈਸਾ ਇਸ ਤੇ ਖਰਚ ਸਕਦੇ ਆ ਪੈਸਾ ਖਰਚ ਕਰਨਗੇ ਦੋਸ਼ੋ ਕੁਝ ਭੈਟ ਜਿਹੜੀ ਕੀਤੀ ਆ ਉਹਨਾਂ ਨੇ ਯਾਨੀ ਇੱਥੇ ਕੁਝ ਭੈਟ ਕਰਕੇ ਸਾਰਾ ਕੁਝ ਮੈਂ ਸਿੱਧੂ ਸਾਹਿਬ ਜੀ ਗੱਲ ਕਹਿਣੀ ਚਾਹੁੰਦਾ ਮੈਂ ਇਹਨਾਂ ਨੂੰ ਵਾਰਨ ਕਰਨਾ ਚਾਹੁੰਦਾ ਸਮਾਂ ਐਵੇਂ ਲੰਘ ਜਾਂਦਾ 3-4-5 ਮਹੀਨੇ ਲੰਘ ਗਿਆ ਬਿਲਕੁਲ ਠੀਕ ਸਮਾਂ ਨਿਕਲਦੇ ਵਿੱਚ ਬਹੁਤਾ ਸਮਾਂ ਨਹੀਂ ਲੱਗਦਾ ਹੋਰ ਅੱਗੇ ਮਿਸਟਰ ਫਾਰਮਰ ਜੀ ਆਉਣੀਆਂ ਤੇ ਅਗਰ ਉਹ ਜਿੱਦ ਜਾਣਗੇ ਅੱਗੇ ਜਿਹੜੀਆਂ ਵੱਡੀਆਂ ਜਿਹੜਾ ਇਹਨਾਂ ਦਾ ਟੈਸਟ ਹੈਗਾ ਵਾ ਉਹ ਤੁਹਾਡੀਆਂ ਹੋਣੀਆਂ ਪਾਰਲੀਮੈਂਟ ਚੋਣਾਂ ਦੇ ਵਿੱਚ ਜੇ ਕਿਤੇ ਉੱਥੇ ਇਹਨਾਂ ਦਾ ਜੂਸ ਲੰਘ ਗਿਆ ਅੱਧਾ ਟਾਈਮ ਹੋ ਜਾਣਾ ਵਾ ਉਸ ਤੋਂ ਬਾਅਦ ਇਹਨੇ ਡੀਮੋਨਾਈਜ਼ ਸ਼ੁਰੂ ਹੋ ਜਾਣੀਆਂ ਔਰ ਜਿਹੜੇ ਵੀ ਵਿਅਕਤੀ ਇਹਨਾਂ ਦੇ ਨਾਲ ਜੁੜੇ ਰਹਿੰਦੇ ਕਿ ਦੇਖਿਆ ਕੋਈ ਕਮਿਟਡ ਨਹੀਂ ਹੈ ਸੰਗਰੂਰ ਦੀਆਂ ਚੋਣਾਂ ਦੇ ਵਿੱਚ ਜਿਹੜੇ ਬੰਦੇ ਇਹਨਾਂ ਦੇ ਨਾਲ ਜੁੜੇ ਸੀ ਸਾਰੇ ਆਪੋ ਆਪਣੇ ਘਰਾਂ 'ਚ ਬਹਿ ਕੇ ਅਲਟੀਮੇਟਲੀ ਹਸ਼ਰ ਕੀ ਹੋਇਆ ਇੱਕੋ ਚੀਫ ਮਿਨਿਸਟਰ ਵੀ ਹੈਗਾ ਵਾ ਹੁਣ ਤੇ 4 ਮੰਤਰੀ ਵੀ ਉੱਥੋਂ ਆਉਂਦੇ ਆ ਇਸ ਤਰੀਕੇ ਦੇ ਨਾਲ ਇਹ ਪੰਜਾਂ ਜਿਹੜੀਆਂ ਖਾਸ ਕਰਕੇ ਹਲਕਿਆਂ ਦੇ ਵਿੱਚੋਂ ਇਹਨਾਂ ਨੂੰ ਜਿਹੜਾ ਉਹਦੇ ਵਿੱਚੋਂ ਵੀ ਪਛੜ ਗਏ ਆ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਹੋਊਗਾ ਪਰ ਖਾਸ ਕਰਕੇ ਪੰਜਾਬ ਦੇ ਲੋਕ ਜਿਹਨੂੰ ਕਰਜ਼ੇ ਦੀ ਗੱਲ ਆਉਂਦੀ ਆ ਸਰਫੇ ਦੀ ਗੱਲ ਆਉਂਦੀ ਆ ਜਾਂ ਲੋਕਾਂ ਦੇ ਇਹ ਵੀ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਕਿ ਇਹ ਵਿਅਕਤੀ ਅਜੇ ਤੱਕ ਸਾਡੀ ਜਿਹੜੀ ਹਾਈ ਐਜੂਕੇਸ਼ਨ ਹੈਗੀ ਆ ਉਹਦੇ ਵਿੱਚ ਸਟੇਟਮੈਂਟ ਦੇ ਕੇ
ਖਾਸ ਕਰਕੇ ਹਾਊਸ ਦੇ ਵਿੱਚ ਮੇਰੇ ਖਿਆਲ ਇੰਨਾ ਖਰਚਾ ਨਹੀਂ ਸੀ ਹੈਗਾ ਸਾਇਰ ਹੈ ਹੈ ਜਿਹੜੀ ਹੈਗੀ ਆ ਇਹਦੇ ਨਾਲ ਹੀ ਤੁਹਾਡਾ ਚੰਡੀਗੜ੍ਹ ਦਾ ਪ੍ਰਭਾਵ ਹੋ ਸਕਦਾ ਸੀਗਾ ਕਿਉਂਕਿ ਉਹਨਾਂ ਨੂੰ ਤਨਖਾਹਾਂ ਦੇਣ ਦੇ ਨਾ ਗ੍ਰੇਟ ਲੋਨ ਦਾ ਜੋ ਜਾਂ ਕੋਈ ਹੋਰ ਇਸ ਕਿਸਮ ਦੀ ਜਿਹੜੀ ਹੈ ਆਪਣੇ ਲੋਕਾਂ ਨੂੰ ਦੋ ਬੈਠੇ ਨਾ ਇਹਨਾਂ ਨੂੰ ਹੋਰ ਬਹੁਤ ਕੁਝ ਕਰਨ ਵਾਲਾ ਹੈਗਾ ਤੁਸੀਂ ਜੋ ਕਿ ਉੱਥੇ ਜਾ ਕੇ ਇਸ਼ਤਿਹਾਰਬਾਜ਼ੀ ਕਰਦੇ ਇਸ਼ਤਿਹਾਰਬਾਜ਼ੀ ਜਿਹੜੀ ਹੁੰਦੀ ਆਪਾਂ ਦੇਖਿਆ ਕਿ ਪਿਛਲੇ ਸਮੇਂ ਦੇ ਵਿੱਚ ਦੇਖਿਆ ਹੋਣਾ ਕਿ ਜਦੋਂ ਸੇਵਾ ਰਾਜ ਦੀ ਸੇਵਾ ਹੈ ਸੰਗਤ ਦਰਸ਼ਨ ਹੈ ਜਾਂ ਪਿਛਲੇ ਸਮੇਂ ਕਿੱਥੇ ਗਏ ਹੁਣ ਲੋਕਾਂ ਨੂੰ ਇਸ਼ਤਿਹਾਰਾਂ ਦੇ ਨਾਲ ਲੰਮੇ ਸਮੇਂ ਤੱਕ ਬਚਾ ਨਹੀਂ ਸਕਦੇ ਰਾਜ ਦੇ ਇਸ਼ਤਿਹਾਰ ਲੋਕਾਂ ਨੂੰ ਥੋੜੇ ਸਮੇਂ ਬਾਅਦ ਐਜੂਕੇਟ ਕਰਨਾ ਸ਼ੁਰੂ ਕਰ ਦਿੰਦੇ ਆ ਇਹ ਸਿਰਫ ਇਹ ਸਦਾ ਵੀ ਤੁਹਾਡੀ ਆਪਣੀ ਮਨ ਦੀ ਸੈਟਿਸਫੈਕਸ਼ਨ ਨੂੰ ਵੀ ਸਾਡੇ ਪੋਸਟਰ ਲੱਗੇ ਆ ਸਾਡੀਆਂ ਮਸ਼ਹੂਰੀਆਂ ਹੁੰਦੀਆਂ ਵਾ ਸਾਡਾ ਬਹੁਤ ਕੁਛ ਹੁੰਦਾ ਵਾ ਉਹਦੇ ਨਾਲ ਜਿਹੜਾ ਖਾਸ ਕਰਕੇ ਇਸ ਸਮੇਂ ਦੇ ਵਿੱਚ ਪੋਲੀਟੀਕਲ ਸਿਸਟਮ ਦੇ ਵਿੱਚ ਜਾਂ ਪੋਲੀਟੀਕਲ ਸਟ੍ਰਕਚਰ ਜਿਹੜੀ ਬੇੜੀ ਨੂੰ ਪਾਰ ਕਰਨਾ ਜਿਹੜਾ ਵਾ ਉਹ ਕਾਫੀ ਔਖਾ ਹੋ ਗਿਆ ਬਿਲਕੁਲ ਬਿਲਕੁਲ ਤਾਂ ਡਾਕਟਰ ਸਾਹਿਬ ਅਗਲੀ ਖਬਰ ਥੋੜ੍ਹੀ ਜਿਹੀ ਆਪਾਂ ਲੈ ਲੈਂਦੇ ਹਾਂ ਥੋੜ੍ਹੀ ਜਿਹੀ ਗੱਲਬਾਤ ਉੱਤੇ ਕਰਾਂਗੇ ਜਿਸ ਤਰੀਕੇ ਦੇ ਨਾਲ ਅੱਜ ਮੰਤਰੀ ਮੰਡਲ ਦਾ ਜਿਹੜਾ ਡਾਕਟਰ ਸਾਹਿਬ ਵਿਸਤਾਰ ਹੋਇਆ ਕਿਵੇਂ ਦੇਖਦੇ ਹੋ ਕੁਝ ਮੰਤਰੀਆਂ ਦੇ ਵਿਭਾਗ ਵੀ ਵੰਡੇ ਗਏ ਆ ਔਰ ਕੁਝ ਨਵੇਂ ਬਣੇ ਮੰਤਰੀਆਂ ਨੂੰ ਜਿਹੜੇ ਆ ਉਹ ਵਿਭਾਗ ਦਿੱਤੇ ਵੀ ਗਏ ਆ ਤਾਂ ਕਿਵੇਂ ਦੇਖਦੇ ਹੋ ਕਿ ਜਿਹੜੀ ਵਿਭਾਗਾਂ ਦੀ ਵੰਡ ਹੋਈ ਹੈ ਉਹ ਬਿਲਕੁਲ ਸਹੀ ਹੋਈ ਹੈ ਵਾਕਈ ਇਹ ਜਿਹੜੇ ਲੋਕ ਹੈਗੇ ਆ ਉਹ ਇਹਨਾਂ ਮਹਿਕਮਿਆਂ ਨੂੰ ਸਹੀ ਤਰੀਕੇ ਦੇ ਨਾਲ ਚਲਾ ਸਕਣਗੇ ਜਾਂ ਫਿਰ ਇਹਨਾਂ ਤੋਂ ਵੀ ਕਾਬਲ ਲੋਕ ਜਿਹੜੇ ਹੋਰ ਹੈਗੇ ਸੀ ਜਿਹੜੇ ਇਹਨਾਂ ਵਿਭਾਗਾਂ ਨੂੰ ਚੰਗੇ ਤਰੀਕੇ ਦੇ ਨਾਲ ਚਲਾ ਸਕਦੇ ਸੀ ਦੇਖੋ ਜੇ ਡਿਵੈਲਪਡ ਡੈਮੋਕ੍ਰੇਸੀਜ਼ ਹੈਗੀਆਂ ਉਹਨਾਂ ਦੇ ਵਿੱਚ ਆਮ ਤੌਰ 'ਤੇ ਕਿਸੇ ਵੀ ਮੰਤਰੀ ਨੂੰ ਉਹ ਵਿਭਾਗ ਦਿੱਤਾ ਜਾਂਦਾ ਵਾ ਜਿਹਦੇ ਵਿੱਚ ਉਹਦੀ ਸਪੈਸ਼ਲਾਈਜੇਸ਼ਨ ਹੋਵੇ ਯੂਗੋਸਲਾਵੀਆ ਪਹਿਲਾਂ ਉਸ ਦੇਸ਼ ਦੇ ਵਿੱਚ ਜਿਹੜੇ ਜਿਹੜੇ ਵੀ ਉਹ ਡਿਪਾਰਟਮੈਂਟ ਦੇ ਵਿੱਚ ਉਹ ਹੈਂਡਲ ਕਰਨਾ ਹੁੰਦਾ ਸੀਗਾ ਜਾਂ ਜਿਹੜੇ ਜਿਹੜੇ ਉੱਥੇ ਬੰਦੇ ਚੁਣੇ ਜਾਂਦੇ ਸੀ ਉਹ ਉਸ ਪ੍ਰੋਫੈਸ਼ਨ ਦੇ ਲੋਕ ਭੇਜਦੇ ਸੀਗੇ ਕਿ ਫਾਰ ਐਗਜ਼ਾਮਪਲ ਜੇ ਕਿਸੇ ਨੇ ਮੈਡੀਕਲ ਪ੍ਰੋਫੈਸ਼ਨ ਨੂੰ ਚਲਾਉਣਾ ਵਾ ਤਾਂ ਉਹਨੂੰ ਮੈਡੀਕਲ ਦਾ ਐਕਸਪਰਟ ਹੋਵੇ ਤਾਂ ਜ਼ਿਆਦਾ ਵਧੀਆ ਹੁੰਦਾ ਜੇ ਫਾਈਨਾਂਸ ਦਾ ਹੋਣਾ ਤਾਂ ਕੋਈ ਫਾਈਨਾਂਸ ਦਾ ਕੋਈ ਇਕਨੋਮਿਕਸ ਦਾ ਕੋਈ ਐਕਸਪਰਟ ਹੋਣਾ ਚਾਹੀਦਾ ਕੋਈ ਤੁਹਾਨੂੰ ਜਿਹੜਾ ਦੂਸਰਾ ਹੋਣਾ ਚਾਹੀਦਾ ਰੂਰਲ ਡਿਵੈਲਪਮੈਂਟ ਵਾਲਾ ਹੈਗਾ ਬਟ ਰੂਰਲ ਡਿਵੈਲਪਮੈਂਟ ਦਾ ਮੰਤਰੀ ਬਣ ਗਿਆ ਤਾਂ ਜਿਹੜਾ ਮਰਜ਼ੀ ਕੁਰਸੀ 'ਤੇ ਬਹਿ ਜਾਓ ਤੁਸੀਂ ਉਹ ਦੇਖੋ ਕਿ ਮੇਰੇ ਨਾਲ ਦਾ ਜਿਹੜਾ ਹੈ ਖੁਦਾ ਕੋਈ ਨਹੀਂ ਹੈ ਉਹਦੇ ਵਿੱਚ ਬੰਦੇ ਦੀ ਕਿਸਮਤ ਟਾਈਮ ਹੋਣੀ ਚਾਹੀਦੀ ਹੈ ਆਪਣੇ ਕੋਲ ਦਾ ਜਿਹੜਾ ਸਿੱਖ ਆਪਣਾ ਚਾਹੀਦਾ ਐਗਰੀਕਲਚਰ ਮਿਨਿਸਟਰ ਉਹ ਹੋਣਾ ਚਾਹੀਦਾ ਜਿਹੜਾ ਐਗਰੀਕਲਚਰ ਸੈਂਟਰਸ ਹੋਵੇ ਪਰ ਸਾਡੇ ਉਹ ਸਿਸਟਮ ਨਿਜ਼ਾਮ ਨਹੀਂ ਤੁਸੀਂ ਦੇਖੋ ਮੋਦੀ ਸਾਹਿਬ ਨੇ 2014 ਦੇ ਵਿੱਚ ਜਿਹੜੀ ਹਾਇਰ ਐਜੂਕੇਸ਼ਨ ਜਿਹੜੀ ਸੀਗੀ ਉਸ ਸਮੇਂ ਜਿਹੜੇ ਮੰਤਰੀ ਬਣਾਏ ਸੀਗੇ ਉਹਨਾਂ ਦੀ ਵਿਦਿਆ ਬਾਰੇ ਪਤਾ ਨਹੀਂ ਸੀਗਾ ਕਿ ਪਲੱਸ ਟੂ ਹੈਗੀ ਆ ਕਦੀ ਕਿਤੇ ਗ੍ਰੈਜੂਏਸ਼ਨ ਹੈਗੀ ਆ ਅਸੀਂ ਪਿੱਛੇ ਪੰਜਾਬ ਨੂੰ ਦੇਖਿਆ ਕਿ ਮੈਡੀਕਲ ਐਜੂਕੇਸ਼ਨ ਦਾ ਰਿਸਰਚ ਦਾ ਮੰਤਰੀ ਉਹ ਬਣਦਾ ਵਾ ਜਿਹੜਾ ਮੈਨੂੰ ਜਿਹੜਾ ਦਾਜ ਦੇ ਪੰਜ ਜਵਾਤਾਂ ਨੂੰ ਮਾਸ ਕਰਕੇ ਦਿੱਤੀਆਂ ਹੁੰਦੀਆਂ ਵਾ ਪਹਿਲੇ ਸਮੇਂ ਸਰਕਾਰਾਂ ਹੁੰਦਾ ਰਿਹਾ ਇੱਦਾਂ ਤਾਂ ਇਹ ਪ੍ਰੈਰੋਗੇਟ ਦਿੰਦਾ ਚੀਫ ਮਿਨਿਸਟਰ ਜੇ ਚੀਫ ਮਿਨਿਸਟਰ ਸਾਹਿਬ ਨੂੰ ਪਤਾ ਹੈ ਕਿ ਇਹ ਵਿਅਕਤੀ ਜਿਹੜਾ ਹੈਗਾ ਵਾ ਉਹ ਇਸ ਮਹਿਕਮੇ ਨੂੰ ਸੰਭਾਲ ਸਕਦਾ ਜਾਂ ਚੀਫ ਮਿਨਿਸਟਰ ਦੀ ਉਹ ਕੰਪੀਟੈਂਸ ਹੋਵੇ ਜਿਹੜਾ ਕਿ ਸਮੇਂ 'ਚ ਪ੍ਰਤਾਪ ਸਿੰਘ ਕਹਿ ਰਹੀ ਸੀਗੀ ਹਾਈਲੀ ਲਿਟਰੇਟ ਬੰਦਾ ਸੀ ਜਾਂ ਉਹ ਤੋਂ ਬਾਅਦ ਜਸਟਿਸ ਕਰਨ ਸਿੰਘ ਵੀ ਆਏ ਆ ਜਾਂ ਹੋਰ ਲੋਕ ਵੀ ਆਏ ਆ ਲਕਸ਼ਮਣ ਸਿੰਘ ਗਿੱਲ ਆਇਆ ਵਾ ਉਸ ਤੋਂ ਬਾਅਦ ਤਾਂ ਕੰਮ ਦੂਸਰਾ ਹੋ ਗਿਆ ਕਿ ਜਦੋਂ ਲਕਸ਼ਮਣ ਗਿੱਲ ਤੋਂ ਬਾਅਦ ਆਪਣੇ ਆ ਗਏ ਬਾਦਲ ਸਾਹਿਬ ਦਾ ਸਮਾਂ ਸ਼ੁਰੂ ਹੋ ਗਿਆ ਸੋ ਮੇਰਾ ਕਹਿਣ ਤੋਂ ਭਾਵ ਮੈਂ ਮੈਂ ਕਮੈਂਟ ਕਰਨਾ ਚਾਹੁੰਦਾ ਪਰ ਚੰਗੀ ਗੱਲ ਇਹ ਹੁੰਦੀ ਆ ਕਿ ਜਿਸ ਮਹਿਕਮੇ ਦਾ ਮੰਤਰੀ ਤੁਸੀਂ ਬਣਾਉਣਾ ਵਾ ਉਹਦੀ ਐਕਸਪਰਟਾਈਜ਼ ਹੋਵੇ ਉਹਨੂੰ ਉਹਦੇ ਬਾਰੇ ਸਮਝ ਹੋਵੇ ਉਹ ਆਪਣੇ ਸਿਸਟਮ ਨੂੰ ਮਹਿਕਮੇ ਨੂੰ ਜਾਂ ਜਿਹੜੀ ਬਿਊਰੋਕਰੇਸੀ ਆ ਉਹਨੂੰ ਕਾਠੀ ਪਾ ਕੇ ਰੱਖਦਾ ਵਾ ਨਹੀਂ ਤੇ ਫਿਰ ਉਹਨਾਂ ਦੀ ਉਹ ਕਾਠੀ ਨਹੀਂ ਬਣਦਾ ਜੇ ਮੇਰੇ ਫਿਰਕੇ ਨੂੰ ਕੋਈ ਇਹੋ ਜਿਹਾ ਮਹਿਕਮਾ ਦੇ ਦੇ ਇਹ ਵੀ ਨਹੀਂ ਪਤਾ ਮੰਤਰੀ ਤਾਂ ਬਣ ਗਿਆ ਹੈ ਬਿਲਕੁਲ ਬਿਲਕੁਲ ਡਿਪੈਂਡੈਂਟ ਤੇ ਫਿਰ ਮੈਂ ਹੋਊਂਗਾ ਜਿਹੜੇ ਮੇਰੇ ਸਲਾਹਕਾਰ ਹੋਣਗੇ ਉਹਦੇ ਡਿਪੈਂਡੈਂਟ ਹੋਣਾ ਜ਼ਰੂਰੀ ਆ ਪਰ ਤੁਹਾਡਾ ਨੌਲੇਜ ਉਹਨਾਂ ਤੋਂ ਜ਼ਿਆਦਾ ਹੋਣਾ ਚਾਹੀਦਾ ਪਾਸ ਹੋਣਾ ਚਾਹੀਦਾ ਸਾਡੀ ਤਰਾਸਦੀ ਸਾਡੇ ਪੰਜਾਬੀ ਤਰਾਸਦੀ ਸਾਡੇ ਦੇਸ਼ ਦੀ ਤਰਾਸਦੀ ਮੋਟੇ ਤੌਰ ਤੇ ਹੀ ਹੈਗਾ ਕਿ ਕਈ ਵਾਰੀ ਡਿਜ਼ਰਵਿੰਗ ਬੰਦੇ ਜਿਹੜੇ ਹੈਗੇ ਉਹ ਸਾਨੂੰ ਡਰ ਲੱਗਣਾ ਸ਼ੁਰੂ ਹੋ ਜਾਂਦਾ ਵਾ ਉਹਦੀ ਥਾਂ ਜੇ ਅਸੀਂ ਉਹਨਾਂ ਦੇ ਬੰਦੇ ਲੈ ਆਉਂਦੇ ਆ ਆਪਕੋ ਦਾ ਪਤਾ ਨਹੀਂ ਹੁੰਦਾ ਬਿਲਕੁਲ ਘੱਟ ਪਤਾ ਹੁੰਦਾ ਵਾ ਉਹਦੇ ਉੱਤੇ ਫਿਰ ਮੁੱਖ ਮੰਤਰੀ ਦਾ ਕੰਮ ਕਰਨਾ ਸੌਖਾ ਹੁੰਦਾ ਜਿਹੜੇ ਮੁੱਖ ਮੰਤਰੀ ਦੇ ਉੱਤੇ ਬੈਠੇ ਹੁੰਦੇ ਉਹਨਾਂ ਦਾ ਵੀ ਸੌਖਾ ਹੁੰਦਾ ਵਾ ਬਿਲਕੁਲ ਬਿਊਰੋਕਰੇਸੀ ਬਹੁਤ ਕੰਫੀਡੈਂਟ ਹੁੰਦੀ ਆ ਜਿਹੜੀ ਐਡਵਾਈਸ ਦੇਤੀ ਫਿਰ ਉਸ ਤਰੀਕੇ ਨਾਲ ਉਹ ਸਾਈਨ ਕਰਾ ਦਿੰਦੇ ਆ ਇਸ ਕਰਕੇ ਤਾਂ ਸਮਝ ਦੱਸੂਗਾ ਵੀ ਕਿਹੜਾ ਕਿੱਦਾਂ ਕਿੱਥੇ ਕੰਮ ਕਰਦਾ ਵਾ ਪਰ ਚੰਗੀ ਗੱਲ ਇਹ ਹੁੰਦੀ ਕਿ ਜਿਹੜੇ ਬੰਦੇ ਜਿਸ ਪ੍ਰੋਫੈਸ਼ਨ ਤੇ ਹੁੰਦੇ ਆ ਜਿਹੜੇ ਉਹਨਾਂ ਨੂੰ ਬਣਾ ਦੇਣਾ ਚਾਹੀਦਾ ਸੀ ਸਿੱਖਿਆ ਮੰਤਰੀ ਜਿਵੇਂ ਪ੍ਰਿੰਸੀਪਲ ਬੁੱਧ ਰਾਮ ਹੋਣੀ ਹੈਗੇ ਆ
वो खुद इस खिते दे विचों आए हैं। उधर सब तो वड्डी मंग जिहड़ी आ कुंवर विजय प्रताप नूं लैके भी उठ रही है और कुंवर विजय प्रताप दे करके बहुत सारे पंजाब दे लोग नाराज भी है कि उन्हां नूं एक तां मौका नहीं दिता गया और दूजा मौका कहिंदे गृह मंत्री दा देना चाहिए। पंजाब दे विच जिहो जी लॉ एंड ऑर्डर की सिचुएशन आ और बहुत सारे जिहड़े मुद्दे इहो जिहे जिहड़े नहीं सुलझ सकते और जिहड़े पंजाब पुलिस दे कोल हले लटके होए आ, चाहे बेअदबियां दा होवे, चाहे गोलीकांडा दा होवे, चाहे होर भी बहुत सारे हैगे आ। कहिंदे उह कुंवर विजय प्रताप की मदद नाल सुलझाए जा सकते सी अगर वो जिहड़े आ उन्हां नूं गृह मंत्रालय दिता जांदा जां जां मैं होर विधायकां दा नाम लिया तो उन्हां नूं वह महकमे दिते जांदे। तां इही कहिण दा भाव है डॉक्टर साहब कि जिस तरीके दे इह पहलां इन्हां विभागां दे नाल संबंधित रहे आ और इन्हां नूं चंगीआं माड़ीआं चीज़ां दा पता भी है और कितें खामी रहिंदी है, कितें विभाग की ताकत हुंदी है वह भी इन्हां नूं पता, चंगा हुंदा जे इन्हां नूं मौका दिता जांदा। ਸਿਲੈਕਸ਼ਨ ਹੁੰਦੀ ਆ ਉਹਦੀ ਕੀ ਨੈਟਵਰਕ ਹੁੰਦੀ ਆ, ਕਿੰਨਾ ਇਲੈਕਸ਼ਨਾਂ ਦੇ ਵਿੱਚ ਮਿਲੀ ਹੋਊਗੀ, ਕਿਹਨੂੰ ਟੁੱਟਣੀ ਹੋਊਗੀ, ਕਿਹੜੇ ਲਿੰਕ ਕਰਨੀ ਹੋਊਗੀ, ਕਿਹਦਾ ਕਿੱਥੇ ਕਿਵੇਂ ਕਿਵੇਂ ਉਹ ਸਾਰਾ ਜੋੜ ਤੋੜ ਉੱਥੇ ਰਹਿ ਜਾਂਦਾ ਵਾ। ਕਿਹੜਾ ਤੁਹਾਡੇ ਮੁੱਖ ਮੰਤਰੀ ਸਾਹਿਬ ਨੂੰ ਚੰਗਾ ਲੱਗਦਾ ਵਾ ਜਾਂ ਜਿਹੜਾ ਸਰਪੰਚ ਉਹਨੂੰ ਚੰਗਾ ਲੱਗਦਾ ਵਾ ਜਾਂ ਜਿਹੜੇ ਉਹਦੇ ਹੋਰ ਇੱਥੇ ਲੋਕ ਮਿਲਦੇ ਆ ਆਲੇ ਦੁਆਲੇ ਦੇ ਵਿੱਚ ਰਾਜਿਆ ਸਭਾ ਦੇ ਮੈਂਬਰ ਹੈਗੇ ਉਹਨਾਂ ਨੂੰ ਕਿਹੜਾ ਚੰਗਾ ਲੱਗਦਾ ਨੈਟਵਰਕਿੰਗ ਦਾ। ਇਸ ਨੈਟਵਰਕਿੰਗ ਨੇ ਪਿੰਡੀਆਂ ਵਿਭਿੰਨ ਪਾਰਟੀਆਂ ਨੂੰ ਬਹੁਤ ਪੂਰੀ ਤਰ੍ਹਾਂ ਮਾਰਿਆ, ਉਹਨਾਂ ਨੂੰ ਬਹੁਤ ਪੂਰੀ ਤਰ੍ਹਾਂ ਹਾਸ਼ੀ ਦੇ ਜਾਂਦਾ ਹੈ। बहुत वड्डे बन जाओ, नेता बन जाओ, चाहे होर उत्ते बन जाओ, तां बहुत सियाणे नहीं हो जाते। अकल तां तुहाडी जिहड़ी जिन्नी कु हुंदी समझ तां उन्नी रहिंदी आ। कई बार ओद समझ के बगाड़ हों जो थोड़े आले दुआले ताकत का जो पता वा वो फैला हों तो मैं भी इन्होंने होर 6 महीने देने चाहिए आ, साल 6 महीने देने चाहिए आ, ताकि क्योंकि स्पेस रखते हैं। सब तो वही गल है कि ये जब ऊट के पौधे में जी हम उनकी लमकती रही इतने सारिया पोस्टा नहीं भरिया और दो तीन है हर एक आस होगी वो 6 महीने रखे। अच्छा दूसरी गल है किसी के पैर नहीं है जो मर्जी कट के गुलाबे मन गए जो मर्जी कट के जो है वो अंदर लै आए तो यह एडवांटेज भी है इस गल का कि डिसएडवांटेज भी एडवांटेज यह है वा कि कोई भी बंदा चाहे वह MLA है वा चाहे मंत्री है वा MLA का मतलब अगली बार MLA मन या मंत्री जोड़ा है वा चाहे इवन मुख्यमंत्री भी कह सकते हैं वह नहीं कह सकता कि मैं तो पप्पू जी अकेली टोक के आया वहाँ क्योंकि असल के धड़ाव जी वा कि बहुत पैसे है वा डॉक्टर जगरूप सिंह सेखों साहब जिन्हां दे वल्लों इन्हां अहम खबरां दे उपर साडे नाल गलबात कीती गई है। उम्मीद करदे हां कि सर दे नाल कीती गलबात जिहड़ी है तुहानूं जरूर पसंद आई हो। दोबारा फिर मिलांगे इस प्रोग्राम दे विच, तद तक दिओ इजाजत, धन्नवाद।